पुलिस प्रशासन पूरी आया वाले पिंड को दो पाए जिन्हें पिंड ग्रांट गई है जा चुकी है उन्होंने अवेयर करना कि थोड़े पिंड के विकास कार्यों इन्ने पैसे थोड़े को पहुँच गए तुम अपनी पंचायत न पंचायती राज नहीं आया तो उन्होंने संपर्क करके ये काम अपनी देखरेख कराओ ताकि क्वालिटी के कोई फर्क ना पवे ना हो असी समझिए कि सरकारी सड़क बन रही है सड़क असल जो लोगों के पैसे ना बन रही है सड़क तो फिर उन्होंने ही है ना कि हुणे ही मटीरियल इस तरह का होवे जो उन्हें ठेकेदार ने लिखिया टेंडर के सो इस करके अज पिंडां दी नुहार बदलन का शहर की नुहार बदलन का जिहड़ा असी टीचा मिथ्या होया उस पड़ा तहत मैं लोगों को आया सारे अफसर उन्होंने अपना अपना ब्रीफ किया सारे देख ही रहे थे तुहाडे कैमरे च कैद होगा इस तरह होना चाहिए असी कैबिनेट भी जिहड़ी है वो पंजाब के बड़े बड़े शहरां च कस्बियां च ते पिंडां च लैके जावांगे कि जदों असी वोटां मंगदे हां उदों असी घरां च जांदे हां डोर टू डोर भी करदे हां रैलियां करदे हां ते सरकार बनने तो बाद लोगों को कहने कि चंडीगढ़ आ जाओ चंडीगढ़ जाने का मतलब भी बहुत खर्चा है तो असं वो खर्चा घटाना चाहते हैं सरकार लोगों को आए सरकार पिंडा च आए मैं कल कही सी पहला भी जिस दिन 92 सीटा आई सी मैं उस दिन पहला भाषण जोड़ा दिता सी उस यही कहा कि सरकार हूँ पिंडा चो चलूगी शहर चो चलूगी कस्बे चलूगी वो असी हूँ जो सुपना सा साकार कर रहे लोग अपन समस्यावान लेके आए हैं कोई NRI ने कोई व्यापारी ने धूरी दहर दस्यावान ने पिंडा दिया ने पिंडा के सरपंच आए हैं कोई क्लब भी आए हैं NGO आए हैं सो जी जो जो चीज़ की लड़ होगी इन्हों जी है वो इन्हों दिता जाऊगा खजाने कोई ये नहीं है कि खजाने पैसे नहीं है नीयत साफ होनी चाहिए है खजाने भरे हुए कला अल्ट्रासाउंड जी पूरा हस्पता ही अपग्रेड करना पेगा पहला इन्होंने ध्यान ही नहीं दिता धूरी का हस्पता एक रैफरल सेंटर बन के रह गया उत्थे लै जाओ अगे अगे रजिंदरा का परचा कट देंगे लुधियाने भेज देंगे उन्होंने हस्पता नहीं कह सकते आप इलाज ही हो गए तो हस्पताल कहोगे सो धूरी के मैं डॉक्टर बलबीर जोड़े ने उन्होंने साड़ी गल हुई है सेहत मंत्री ना बड़ी जल्दी धूरी के हस्पताल दी सारिया रिक्वायरमेंट्स कलिया मशीन नहीं मशीन चलाने वाले मशीन दे देंगे तो मशीन चलाने वाला नहीं होंगे ठीक है एंबूलेंस दे देंगे तो ड्राइवर नहीं होंगे तो MRI तो लैके कैंसर तो लैके अल्ट्रासाउंड मशीन एक्सरे मशीन लैके सारे स्कूल जोड़े है हस्पताल अपग्रेड करा दो स्कूल ऑफ एमीनेंस जोड़े ने धूरी के आ रहे हैं तो जोड़ा सारे पंजाब वास्ते एक ही बना रखा सेंटर इन्होंने ड्राइविंग हैवी दे लाइसेंस लैन वास्ते टेस्ट जोड़ा होंगे ड्राइविंग का वो मऊआ ने होंगे सर मलूट को हूँ असी एक तोलावाल अमृतगढ़ के नेड़े गड़िया के नेड़े उत्थे ओपन हो रहा है तो संगरूर एक मैडिकल कॉलेज भी मिलेगा मैडिकल कॉलेज के जोड़े कलॉस ने उन्होंने ये होंगे कि 360 बैड का अपग्रेड हस्पताल हो गए यदा मतलब संगरूर का हस्पताल भी अपग्रेडेड होगा तो ट्रॉमा सेंटर बनेगा तो खेड स्टेडियम वास्ते सब तो बहुत मंग आई है क्योंकि असी पुलिस के भर्ती करनी है हर साल साढ़े खेडा पत्र पंजाब दी बहुत कामयाब रहा है साढ़े धूरी के लोगों ने बहुत सारे बच्चों ने हिस्सा लिया उस इनाम जितते ने सो धूरी के इनकलाबी लोग ने और इस करके उन्होंने एड्डी वड्डी जित मैंने दिती है धूरी के लोगों का तो मैं कई जन्म करजा नहीं मुड़ सकती ओवरब्रिज लई पंजाब सरकार वालों पैसे चले गए हैं क्योंकि रेलवे इनवॉल्व है साढ़े वालों सारा कुछ लैटर जोड़ा बन के चला गया उधरों आऊगा तो असी जो जी बकाया राशि है वो करके असी ओवरब्रिज का मसला हल कर देंगे ना जो धूरी के एक सूआ लंघता वो बहुत मतलब नर्क बनया बना दिता शहर में ढकण का साढ़े को आया ढकण वास्ते 19 करोड़ समथिंग का कोई एस्टीमेट बनया बड़ी जल्दी वो फाइल भी पहुँच गई तो वह भी इन्हों बरसातों तो पहला पहला जोड़ा शरारती लोग ने कोई टैरर एंगल नहीं है बंदे फटे गए हैं तो वो वैसे ही बस एवें चंगे भुख वास्ते पंजाब थोड़ा बहुत एवं कोई ऐसा करने की कोशिश करेंगे पर आप पंजाब के अमन कानून के जो कोई डक्का बनूगा या कोई पंजाब के भाईचारक सांझ को तोड़न लई या पंजाब के जोड़े शांति से कोई बुरी मैली अख दिखूगा पंजाब वाल तो बख्शा अच्छा वो सारा असं हल कर लगे कल न एक बड़ा खुला जोड़ा असी फैसला लिया पंजाब सरकार वालों जोड़ा CLU का लाल लकीर वाली रिश्तियां का NOC का
हर हाल मोटरसाइकिल तेल पवांदे रहे जिहड़े लोग आपके घरों खर्चा करके साडियां गड्डियां दे अगे जां पोस्टर लाउंदे ने इहदा मतलब एक टेस्ट पास करके कोई पंजाब नूं प्यार करदे ਉਹ ਪੰਜਾਬ ਨੂੰ ਕਿਸੇ ਵੀ ਕੀਮਤ ਤੇ ਆਪਦੇ ਘਰੋਂ ਪੱਲਿਓਂ ਪੈਸੇ ਲਾ ਕੇ ਪਿਆਰ ਕਰਦੇ ਆ ਤੇ ਪੰਜਾਬ ਨੂੰ ਰੰਗਲਾ ਪੰਜਾਬ ਦੇਖਣਾ ਚਾਹੁੰਦੇ ਆ ਸੋ ਉਹ ਟੈਸਟ ਪਾਸ ਕਰ ਗਏ ਬਾਕੀ ਉਹਨਾਂ ਨੂੰ ਸਰਕਾਰ ਦੇ ਵਿੱਚ ਵੀ ਤੇ ਸੰਗਠਨ ਦੇ ਵਿੱਚ ਵੀ ਵੱਡੀਆਂ ਜ਼ਿੰਮੇਵਾਰੀਆਂ ਮਿਲਣੀ ਉਹਦੇ ਤਹਿਤ ਮੈਸੇਜ ਟੂਰੀ ਦੇ ਵਿੱਚ ਪਹੁੰਚੇ ਆ ਉਹਨਾਂ ਨੇ ਬਹੁਤ ਵੱਡੀਆਂ ਉਮੀਦਾਂ ਆਸਾਂ ਲਾ ਕੇ ਮੇਰੀ ਜ਼ਿੰਮੇਵਾਰੀ ਬਹੁਤ ਵੱਡੀ ਲਾਈ ਹੈ ਪੰਜਾਬ ਦੇ ਵਿੱਚ ਸੋ ਇਹਨਾਂ ਦਾ ਕਰਜ਼ਾ ਜਿਹੜਾ ਮੈਂ ਉਹ ਕਈ ਜਨਮ ਨਹੀਂ ਦੇ ਸਕਦਾ ਧੂਰੀ ਦੇ ਪਿੰਡਾਂ ਦੀ ਜਿਹੜੀ ਲਿਸਟ ਹੈ ਜਿਹੜੇ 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 ਪਿੰਡਾਂ 'ਚ ਵਿਕਾਸ ਕਾਰਜ ਹੋਏ ਨੇ ਉਹ ਅੱਜ ਅਸੀਂ ਇਹਨਾਂ ਨੂੰ ਦੱਸਣ ਆਏ ਕਿ ਇਹਨਾਂ ਪਿੰਡਾਂ ਦੇ ਵਿੱਚ ਇੰਨੇ ਪੈਸੇ ਪਹੁੰਚ ਚੁੱਕੇ ਨੇ ਕੁੱਲ ਅਸੀਂ ਜਿਹੜਾ ਪਿੰਡਾਂ ਦੀ ਅੱਜ ਲਿਸਟ ਜਿਹੜੀ ਦਿੱਤੀ ਹੈ ਜਿਵੇਂ ਧੂਰੀ ਹੈ ਰਣੀਕੇ ਹੈ ਭੁੱਲ ਰਹਿੜੀ ਹੈ ਸਮੁੰਦਰ ਸਾਰੇ ਪਿੰਡਾਂ ਦੇ ਲੋਕ ਵੀ ਆਏ ਹੋਏ ਨੇ ਅਤੇ ਕਿਸੇ ਨੂੰ ਪੰਚਾਇਤੀ ਰਾਜ ਦੇ ਐਕਸ਼ਨ ਪੰਚਾਇਤੀ ਰਾਜ ਦੇ ਥਰੂ ਕਿਸੇ ਨੂੰ ਪੰਚਾਇਤ ਦੇ ਥਰੂ ਕਿਸੇ ਨੂੰ ਡਾਇਰੈਕਟ ਪੈਸੇ ਜਿਹੜੇ ਨੇ ਉਹ ਪਹੁੰਚ ਗਏ ਨੇ ਲੋਕਾਂ ਨੂੰ ਸਿਰਫ ਇਹੀ ਕਹਿਣਾ ਹੈ ਕਿ ਉਹਨੂੰ ਪੈਸੇ ਨੂੰ ਤੁਸੀਂ ਆਪਣਾ ਸਮਝ ਕੇ ਉਹ ਕੰਮਾਂ ਨੂੰ ਤੁਸੀਂ ਆਪ ਕਿਸੇ ਬੰਦੇ ਦੀ ਡਿਊਟੀ ਲਾ ਕੇ ਕੋਲੇ ਖੜ ਕੇ ਕਰਾ ਲਿਓ ਫਰਜ਼ ਕਰ ਲਓ ਕੋਈ ਠੇਕਾ ਹੈ ਸੜਕ ਦਾ ਜਾਂ ਸਕੂਲ 'ਚ ਕਮਰੇ ਬਣਾਉਣ ਦਾ ਨਾਲ ਖੜੋ ਤਾਂ ਕਿ ਕੋਈ ਮਟੀਰੀਅਲ ਮਾੜਾ ਨਾ ਲੱਗ ਜੇ ਫਿਰ ਕੱਲ੍ਹ ਨੂੰ ਫਿਰ 6 ਮਹੀਨੇ ਬਾਅਦ ਖੜੇ ਹੋਵੋ ਉੱਥੇ ਤਾਂ ਕਿ ਉਹ ਤੁਹਾਡਾ ਹੀ ਪੈਸਾ ਤੁਹਾਡਾ ਪੈਸਾ ਤੁਸੀਂ ਉਹਨੂੰ ਆਪਦੇ ਆਪਦਾ ਪੈਸਾ ਸਮਝ ਕੇ ਉੱਥੇ ਲਾਓ ਲੋਕਾਂ ਨੇ ਬਹੁਤ ਰਿਸਪੋਂਸ ਦਿੱਤਾ ਇਹ ਹੁਣ ਮੈਂ ਸਾਰੇ ਪੰਜਾਬ 'ਚ ਸ਼ੁਰੂ ਕਰੂੰਗਾ ਵੋਟਾਂ ਵੇਲੇ ਅਸੀਂ ਇਹਨਾਂ ਤੋਂ ਵੋਟਾਂ ਮੰਗ ਕੇ ਜਦੋਂ ਸਰਕਾਰ ਬਣ ਜਾਂਦੀ ਕਹਿੰਦੇ ਚੰਡੀਗੜ੍ਹ ਆ ਜਾਓ ਇਹਨਾਂ ਦਾ ਘੱਟ ਤੋਂ ਘੱਟ ਚੰਡੀਗੜ੍ਹ ਕਿਹੜੇ ਲੱਗਣ ਚੰਡੀਗੜ੍ਹ ਦਾ ਮਤਲਬ ਹੈ 5-7 ਹਜ਼ਾਰ ਰੁਪਇਆ ਖਰਚਣਾ ਇੱਕ ਦਿਨ ਫੁੱਟਣਾ ਤੇ ਜੇ ਸਰਕਾਰ ਹੀ ਇੱਥੇ ਆ ਜਾਏ ਇਹਨਾਂ ਕੋਲੇ ਅੱਜ ਸਾਰੇ ਅਫਸਰ ਆ ਗਏ ਬਿਜਲੀ ਬੋਰਡ ਦੇ CMD ਆ ਗਏ ਤਾਂ ਕੋਈ ਵੀ ਕਿਸੇ ਕਿਸਮ ਦੀ ਕੋਈ ਜਿਹੜੀ ਸ਼ਿਕਾਇਤ ਆ ਉਹ ਇੱਥੇ ਜਿਹਨਾਂ ਚਿਰ ਆਖਰੀ ਬੰਦੇ ਦੀ ਅਰਜ਼ੀ ਨਹੀਂ ਫੜੀ ਜਾਊਗੀ ਇੱਥੇ ਰਹਿਣਗੇ ਅਫਸਰ ਤੁਸੀਂ ਉਰੇ ਰਹੇ ਹੋ ਅੱਜ ਕੋਈ ਖਾਸ ਕੋਈ ਇਸ ਤਰ੍ਹਾਂ ਦਾ ਮਾਮਲਾ ਤੁਹਾਡੇ ਧਿਆਨ 'ਚ ਆਇਆ ਹੋਵੇ ਜਿਹੜਾ ਲੱਗਦਾ ਹੋਵੇ ਕਿ ਹੱਲ ਨਹੀਂ ਹੋਇਆ ਸੀ ਇਹਨਾਂ ਮਿਲਣੀਆਂ ਦੌਰਾਨ ਹੱਲ ਨਹੀਂ ਪਹਿਲਾਂ ਤਾਂ ਕੰਮ ਹੀ ਨਹੀਂ ਹੋਇਆ ਜੀ ਹੱਲ ਕੀ ਪਹਿਲਾਂ ਤਾਂ ਕੋਈ ਕੰਮ ਹੀ ਨਹੀਂ ਕੀਤਾ ਇਹਨੇ 20 ਸਾਲ ਤਾਂ ਸਿੱਧੇ ਹੀ ਕੰਮ ਨਹੀਂ ਕੀਤਾ ਕੋਈ ਧੂਰੀ ਸ਼ਹਿਰ ਦਾ ਓਵਰਬ੍ਰਿਜ ਦਾ ਉਹ ਅਜੇ ਤੱਕ ਨਹੀਂ ਕਲਾਸੀ ਓਵਰਬ੍ਰਿਜ ਵਾਸਤੇ ਪੈਸੇ ਜਾਰੀ ਕਰਤੇ ਉਧਰੋਂ ਜਦੋਂ ਸੈਂਟਰ ਵੱਲੋਂ ਆ ਗਿਆ ਲੈਟਰ ਓਵਰਬ੍ਰਿਜ ਬਣਨਾ ਸ਼ੁਰੂ ਹੋ ਜੂਗਾ ਧੂਰੀ ਸ਼ਹਿਰ ਵਿੱਚ ਦੀ ਇੱਕ ਸੂਆ ਲੰਘਦਾ ਨਰਕ ਬਣਾਤਾ ਉਹਨੇ ਸ਼ਹਿਰ ਉਹਨੂੰ ਢੱਕ ਸਕਦੇ ਹਾਂ ਉਹਨੂੰ ਢੱਕ ਕੇ ਜਗ੍ਹਾ ਜਗ੍ਹਾ 'ਤੇ ਉਹਦੇ ਵਿੱਚ ਅੰਦਰ ਪੜਨ ਵਾਸਤੇ ਸਫਾਈ ਵਾਸਤੇ ਪੁਆਇੰਟ ਰੱਖ ਕੇ ਉਹਦੇ ਵਾਸਤੇ 19 ਕਰੋੜ ਦਾ ਬਜਟ ਬਣਿਆ ਉਹ ਵੀ ਜਾਰੀ ਹੋ ਗਿਆ ਜੀ ਇਹ ਧੂਰੀ ਦਾ ਬੱਸ ਅੱਡਾ ਜਿਹੜਾ ਉਹ ਅੰਦਰ ਆ ਗਿਆ ਇੱਕ ਹੋਰ ਐਕਸਟਰਾ ਬੱਸ ਅੱਡਾ ਬਣਾਉਣ ਵਾਸਤੇ ਵੀ ਧੂਰੀ ਦੀਆਂ ਸੜਕਾਂ ਔਰ ਅੱਜ ਅਸੀਂ ਕਿਹਾ 14 ਸੜਕਾਂ ਜਿਹੜੀਆਂ ਧੂਰੀ ਤੋਂ ਆਉਣ ਵਾਲੇ ਹੋ ਟੱਚ ਕਰਦੀਆਂ ਨੇ ਉਹ 18 ਫੁੱਟੀਆਂ ਉਹਨਾਂ ਦਾ ਟੈਂਡਰ ਕੱਲ੍ਹ ਨੂੰ ਲੱਗ ਜੂਗਾ ਬਣਨੀਆਂ ਸ਼ੁਰੂ ਹੋ ਜਾਣਗੀਆਂ ਕਿਸਾਨਾਂ ਵਾਸਤੇ ਦੁਕਾਨਦਾਰਾਂ ਵਾਸਤੇ ਧੂਰੀ ਜੋ ਵੀ ਫੈਸਿਲਿਟੀ ਜਿਹੜੀ ਆਉਂਦੀ ਹੈ ਚਾਹੇ ਸੈਂਟਰ ਤੋਂ ਆਵੇ ਚਾਹੇ ਸਾਡੇ ਕੋਲ ਪੰਜਾਬ ਦਾ ਹਿੱਸਾ ਹੋਵੇ ਅਸੀਂ ਉਹ ਛੱਡਣੀ ਨਹੀਂ ਜਿਹੜੇ ਨਹਿਰਾਂ ਖਾਲੇ ਜਿਹੜੇ ਨੇ ਜਿਹੜੇ ਕੱਸੀ ਵਾਲੇ ਖਾਲੇ ਅੰਡਰਗਰਾਊਂਡ ਟਾਈਪਾਂ ਉਹਦਾ ਅਸੀਂ ਧੂਰੀ ਤੋਂ ਸ਼ੁਰੂ ਕਰ ਰਹੇ ਹਾਂ ਧੂਰੀ ਜਦੋਂ ਕਾਮਯਾਬ ਹੋ ਗਿਆ ਸਾਰੇ ਪੰਜਾਬ 'ਚ ਉਹਨੂੰ ਧੂਰੀ ਤੋਂ ਭੇਜਿਆ ਕਰਾਂਗੇ ਦਿਖਾਉਣ ਵਾਸਤੇ ਕਿਉਂਕਿ ਮਾਡਲ ਬਣਾ ਰਹੇ ਅਸੀਂ ਧੂਰੀ ਨੂੰ ਇੱਕ ਤਾਂ ਕਿ ਲੋਕਾਂ ਲਈ ਦੇਖਣ ਵਾਲੀ ਜਗ੍ਹਾ ਪੁੱਛਣ ਧੂਰੀ ਦਾ ਹਸਪਤਾਲ ਧੂਰੀ ਦੇ 2 ਸਕੂਲ ਸਕੂਲ ਆਫ ਐਮੀਨੈਂਸ ਨੇ ਟੋਲਾਵਾਲ ਪਿੰਡ ਦੇ ਵਿੱਚ ਜਿਹੜਾ ਅਮਰਗੜ੍ਹ ਕੋਲੇ ਆ ਪਾਗੜੀਆਂ ਕੋਲੇ ਉੱਥੇ ਜਿਹੜਾ ਡਰਾਈਵਿੰਗ ਲਾਇਸੈਂਸ ਵਾਸਤੇ ਹੈਵੀ ਵਾਸਤੇ ਉਹ ਪੁਆਇੰਟ ਜਿਹੜਾ ਉਹ ਪਰਸੋਂ ਚੌਥੇ ਨੂੰ ਚੱਲ ਪਊਗਾ ਸੋ ਜਿੰਨਾ ਵੀ ਧੂਰੀ ਦੇ ਪਿੰਡਾਂ ਵਾਸਤੇ ਅਸੀਂ ਕਰ ਸਕਦੇ ਹਾਂ ਰੋਜ਼ਗਾਰ ਵਾਸਤੇ ਮੁੰਡੇ ਆਏ ਨੇ 40-40 ਸਾਲ ਦੀ ਉਮਰ 'ਚ ਹੋ ਕੇ ਨੌਕਰੀਆਂ ਮਿਲੀਆਂ ਨੇ ਹੁਣ 7-8 ਸਾਲ ਤਾਂ ਨਾਰੇ ਲਾਉਂਦਿਆਂ ਨੂੰ ਲੰਘ ਗਏ ਸੋ ਬਹੁਤ ਸਾਰੇ ਸਾਡੇ ਕੋਲ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਅਸੀਂ ਓਵਰ ਏਜ ਹੋ ਕੇ ਨਾਰੇ ਲਾਉਂਦੇ ਸੋ ਲੀਗਲੀ ਅਸੀਂ ਕਲੀਅਰ ਕਰਕੇ ਕਿ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ ਕੋਰਟਾਂ 'ਚ ਇਹ ਸਿੱਧੇ ਦਫ਼ਤਰ ਜਾਣ ਨਾ ਕਿ ਕੋਰਟ ਜਾਣ ਅਸੀਂ ਜੇ ਰਿਲੈਕਸੇਸ਼ਨ ਦੇਣੀ ਪਈ ਉਮਰ 'ਚ ਵੀ ਤਾਂ ਅਸੀਂ ਉਹ ਵੀ ਸਰ ਜਿਹੜੇ ਕੁਝ ਮੰਗ ਵੀ ਮੰਗ ਕਰ ਰਹੇ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਜਿਹੜੇ ਨੌਕਰੀਆਂ ਨੂੰ ਲੈ ਕੇ ਹਜੇ ਵੀ ਥੋੜਾ ਬਹੁਤ ਕਰ ਰਹੇ ਨੇ ਜਾਂ ਉਹਨਾਂ ਨੂੰ ਜੁਆਇਨਿੰਗ ਲੈਟਰ ਨਹੀਂ ਮਿਲੇ ਜਾਂ ਉਹ ਮਿਲ ਗਏ 29,000 ਨੂੰ ਮਿਲ ਗਏ ਜੀ ਪਹਿਲੇ ਸਾਲ ਹੀ ਇਸ ਤੋਂ ਪਹਿਲਾਂ ਤਾਂ ਕੁਝ ਹੈ ਜਿਹੜਾ ਅੰਮ੍ਰਿਤਸਰ ਬੰਬ ਧਮਾਕਾ ਤਾਂ ਤੀਜਾ ਹੋਇਆ ਉਹ ਤਾਂ ਜੀ ਕੋਈ ਸ਼ਰਾਰਤੀ ਨੇ ਜਿਹੜੇ ਪੰਜਾਬ 'ਚ ਪੀਸ ਨਹੀਂ ਚਾਹੁੰਦੇ ਪਰ ਪੰਜਾਬ ਦੇ ਅਮਨ ਭਾਈਚਾਰੇ ਨੂੰ ਕਾਇਮ ਰੱਖਣਾ ਸਾਡਾ ਫਰਜ਼ ਹੈ ਔਰ ਜਿਹੜਾ ਵੀ ਇਹਦੇ ਵੱਲ ਕੋਈ ਮੈਲੀ ਅੱਖ ਨਾਲ ਪੰਜਾਬ ਵੱਲ ਦੇਖੂਗਾ ਤੁਹਾਨੂੰ ਪੁੱਛਿਆ ਐਸਪੀਸੀ ਪ੍ਰਧਾਨ ਸਰ ਇੱਕ ਮਿੰਟ ਸਰ ਐਸਪੀਸੀ ਪ੍ਰਧਾਨ ਨੇ ਸਵੇਰੇ ਪ੍ਰੈਸ ਕਾਨਫਰੰਸ ਜਿਵੇਂ ਤੁਸੀਂ ਕਿਹਾ ਸੀ ਕਿ ਪੂਰੇ ਜਵਾਹਰ ਜਿਹੜੇ ਸੰਗਰੂਰ ਤੇ ਉਹ ਕਢਵਾਏ ਜਾਣਗੇ ਕੱਲ ਪੰਜਾਬ ਕੱਲ ਕੱਲ ਸੰਗਰੂਰ ਚ ਨਹੀਂ ਧੂਰੀ ਚ ਨਹੀਂ ਸਾਰੇ ਪੰਜਾਬ ਚ ਅਸੀਂ ਕਰਾਂਗੇ ਕਿ ਇਸ ਵਾਰ ਉਹਨਾਂ ਜਗ੍ਹਾ ਤੇ ਪਾਣੀ ਪਹੁੰਚਾਤਾ ਸੀ ਜਿੱਥੇ ਪਹਿਲਾਂ ਕਦੇ ਪਾਣੀ ਨਹੀਂ ਖੁੱਸ ਟੇਲਾਂ ਕਹਿੰਦੇ ਜੀ ਲੋਕਾਂ ਅਬੋਰ ਫਾਜ਼ਿਲਕਾ ਦੇ ਟੇਲ
ਸਤੂਲਗੜ੍ਹ ਦੇ ਪਾਸੇ ਪਾਣੀ, ਨਹਿਰਾਂ 'ਚ ਹਰੇਕ ਨਹਿਰ 'ਚ ਪਾਣੀ, ਕਈ ਤਾਂ ਅਸੀਂ ਨਹਿਰਾਂ ਜ਼ਿੰਦਾ ਕੀਤੀਆਂ ਨੇ। ਸਿੰਬਲੀ ਤੋਂ ਅਸੀਂ ਹੁਣ ਪਿਛਲੇ ਦਿਨ ਉਦਘਾਟਨ ਕੀਤਾ, ਸੀਚੇਵਾਲ ਜੀ ਨੇ ਉਹ ਆਪਣੇ ਐਮ ਪੀ ਲੈਟ 'ਚੋਂ ਦਿੱਤਾ ਪੈਸਾ, ਉਹ ਚਿੱਟੀ ਵੇਈ ਦੇ ਵਿੱਚ ਪਾਣੀ ਆਊਗਾ ਜਿਹਦਾ ਸਾਰੇ ਦੁਆਬੇ ਨੂੰ ਫਾਇਦਾ ਹੋਊਗਾ। ਸੋ ਜਿਹੜੇ ਵੀ ਬਰਸਾਤੀ ਨਦੇ ਬੰਦ ਹੋ ਗਏ, ਨਾਲੇ, ਰਜਵਾਹੇ, ਚੋਏ, ਉਹਨਾਂ ਨੂੰ ਰਿਵਾਈਵ ਕਰਾਂਗੇ ਅਤੇ ਦੁਬਾਰਾ ਨਹਿਰੀ ਪਾਣੀ ਵੱਲ ਨੂੰ ਲੈ ਕੇ ਜਾਵਾਂਗੇ ਲੋਕਾਂ ਨੂੰ, ਤਾਂ ਕਿ 14 ਲੱਖ ਟਿਊਬਵੈੱਲ ਹੈ, ਜਿੰਨੇ ਅਸੀਂ ਵੱਧ ਤੋਂ ਵੱਧ ਟਿਊਬਵੈੱਲਾਂ ਨੂੰ ਘਟਾ ਸਕੀਏ, ਉਨਾ ਹੀ ਸਾਡਾ ਧਰਤੀ ਵਿਚਲਾ ਪਾਣੀ ਬਚੂਗਾ। ਬਿਜਲੀ ਝੋਨੇ ਵੇਲੇ ਬਿਜਲੀ ਦਾ ਜਿਹੜਾ ਝੋਨੇ ਵੇਲੇ ਪਹਿਲਾਂ ਹੁੰਦਾ ਸੀਗਾ ਕੱਟ ਲੱਗਦੇ ਸੀ, ਉਹ ਬਿਲਕੁਲ ਨਹੀਂ ਆਉਣਾ। ਸੀ ਐਮ ਡੀ ਸਾਹਿਬ ਖੜੇ ਨੇ ਬਿਜਲੀ, ਸਾਡੇ ਕੋਲ 40-45 ਦਿਨ ਦਾ ਐਡਵਾਂਸ ਕੋਲਾ ਪਿਆ, ਪਹਿਲਾਂ 3-4 ਘੰਟਿਆਂ ਦਾ ਕੋਲਾ ਰਹਿ ਜਾਂਦਾ ਹੁੰਦਾ ਸੀ। ਸਾਡੀ ਕੋਲ ਮਾਈਨ ਚੱਲ ਪਈ, ਸਾਡੀ ਨੀਅਤ ਸਾਫ਼ ਹੈ, ਨਾ ਬਿਜਲੀ ਖੇਤੀ ਸੈਕਟਰ ਲਈ ਕੱਟ ਮਿਲੂਗਾ, ਨਾ ਹੀ ਵਪਾਰੀ ਸੈਕਟਰ ਲਈ, ਉਦਯੋਗ ਸੈਕਟਰ ਲਈ, ਅਤੇ ਨਾ ਹੀ ਘਰੇਲੂ ਸੈਕਟਰ ਲਈ। ਤੁਹਾਨੂੰ ਬਿਜਲੀ ਦਾ ਕੱਟ ਨਹੀਂ ਮਿਲੂਗਾ, ਔਰ ਬਿਜਲੀ 90% ਘਰਾਂ ਨੂੰ ਜ਼ੀਰੋ ਬਿੱਲ ਆ ਰਹੇ ਨੇ, ਇੱਦਾਂ ਹੀ ਆਉਂਦੇ ਰਹਿਣਗੇ। ਔਰ ਸਬਸਿਡੀ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਬਿਜਲੀ ਬੋਰਡ ਨੂੰ ਦੇਣੀ ਹੁੰਦੀ ਹੈ, ਉਹ ਅਸੀਂ ਬਿਲਕੁਲ ਅਪਡੇਟ ਹਾਂ, ਉਹ ਦੇਤੀ ਤਾਂ ਕਿ ਬਿਜਲੀ ਬੋਰਡ ਆਪਣੀਆਂ ਤਨਖਾਹਾਂ ਦੇ ਸਕੇ ਆਪਣੇ ਮੁਲਾਜ਼ਮਾਂ ਦੀਆਂ, ਜਿਹੜੀਆਂ ਤਾਰਾਂ ਢਿੱਲੀਆਂ ਨੇ ਜਾਂ ਟਰਾਂਸਫਾਰਮਰ ਪੁਰਾਣੇ ਨੇ ਉਹ ਅਪਗ੍ਰੇਡ ਕਰ ਸਕਣ, ਨਵੇਂ ਗ੍ਰਿਡ ਬਣ ਸਕਣ। ਸੋ ਪੰਜਾਬ ਨੂੰ ਅਸੀਂ ਹਰ ਪਾਸਿਓਂ ਨੰਬਰ 1 ਸੀ।